ਸਸਿਕਾਲ ਜੀ ਬਹੁਤ ਬਹੁਤ ਵਧਾਈਆਂ ਜਿਮੀ ਤੈਨੂੰ ਇਹ ਆ ਜੀ ਮੁੰਡਾ ਇਹਦਾ ਨਵਾਂ ਜਿਮੀ ਤੇ ਜਿਵੇਂ ਤੁਹਾਨੂੰ ਦੱਸਿਆ ਸੀਗਾ ਆਪਾਂ ਨੇ ਪਹਿਲਾਂ ਹੀ ਮੈਂ ਤੁਹਾਨੂੰ ਦੱਸਿਆ ਸੀਗਾ ਕਈਆਂ ਬੱਚਿਆਂ ਦੀ ਨਾ ਸਟੋਰੀ ਦੇਖੀ ਹੋਣੀ ਆ ਕਿ ਇੱਕ ਨੌਜਵਾਨ ਟਰਾਇਲ ਦੇ ਲਈ ਗਿਆ ਹੋਇਆ ਪਟਿਆਲੇ ਤੁਸੀਂ ਕਹਿੰਦੇ ਹੋ ਕਿ ਕਿਹੜਾ ਟਰਾਇਲ ਸੀਗਾ ਕੀ ਸੀਗਾ ਸਭ ਕਾਫੀ ਕਮੈਂਟਸ ਆ ਰਹੇ ਬੱਚਿਆਂ ਦੇ ਤਾਂ ਮੈਂ ਦੱਸਣਾ ਚਾਹੁੰਦਾ ਇਸ ਨੌਜਵਾਨ ਦੇ ਜੋ ਪਿਤਾ ਜੀ ਸੀਗੇ ਪਿਤਾ ਜੀ ਦੀ ਡੈਥ ਹੋਈ ਸੀਗੀ ਥੋੜ੍ਹੇ ਟਾਈਮ ਪਹਿਲਾਂ ਅਤੇ ਉਹਦੀ ਜਗ੍ਹਾ 'ਤੇ ਇਸ ਬੱਚੇ ਨੂੰ ਨੌਕਰੀ ਮਿਲਣੀ ਸੀ ਅਤੇ ਜਿਵੇਂ ਤੁਹਾਨੂੰ ਪਤਾ ਸਾਰਾ ਕੁਝ ਕਲੀਅਰ ਕਰਨਾ ਤਾਂ ਪੈਂਦਾ ਹੀ ਆ ਉਹਦਾ ਫਿਜ਼ੀਕਲ ਟੈਸਟ ਵੀ ਸੀਗਾ ਠੀਕ ਆ ਅਤੇ ਮੈਡੀਕਲ ਵੀ ਆ ਤਾਂ ਸਭ ਕੁਝ ਅਤੇ ਹੁਣ ਇਹਦੀ ਸੀਗੀ 1600 ਮੀਟਰ ਰੇਸ ਸੀਗੀ ਤੁਹਾਡੀ ਹਾਂਜੀ ਅਤੇ ਲੌਂਗ ਜੰਪ ਸੀਗਾ ਅਤੇ ਹਾਈ ਜੰਪ ਸੀਗਾ ਹੈ ਨਾ ਅਤੇ ਦੱਸੋ ਕੀ ਐਕਸਪੀਰੀਅੰਸ ਰਿਹਾ ਤੁਹਾਡਾ ਕਿੰਨੇ ਕਿੰਨੇ ਬੱਚਿਆਂ ਦਾ ਇੱਥੇ ਹੋ ਸੀਗਾ ਐਗਜ਼ਾਮ ਜੋ ਸੀਗਾ ਟਰਾਇਲ ਸੀਗਾ ਫਿਜ਼ੀਕਲ ਟਰਾਇਲ 21 ਜਣੇ 21 ਜਣੇ ਦਾ ਗਰੁੱਪ ਜਾ ਸੀਗਾ ਹਾਂਜੀ ਠੀਕ ਹੈ ਅਤੇ ਤੁਸੀਂ ਕਿਹਨੂੰ ਬਤਾਓ ਜੋ ਪਹਿਲੇ ਨੰਬਰ ਤੇ ਪਹਿਲੇ ਨੰਬਰ ਤੇ ਦਾਦਾ ਜਣੇ ਪਿਆ ਸੀ ਮਤਲਬ ਦੋ ਹੀ ਗਰੁੱਪ ਆਏ ਦੋ ਗਰੁੱਪਾਂ 'ਚ ਦੋ ਗਰੁੱਪ ਦੇ ਵਿੱਚ ਫਸਟ ਅਤੇ ਤੁਸੀਂ ਆਏ ਠੀਕ ਆ ਅਤੇ ਉਸ ਤੋਂ ਬਾਅਦ ਫਿਰ ਨੈਕਸਟ ਕਲਾਸ ਕੀ ਸੀ ਪਹਿਲੀ ਪਹਿਲੀ ਵਾਰ 'ਚ ਕਲੀਅਰ ਕਰਤਾ ਹਾਂਜੀ ਹਾਂ ਵਧੀਆ ਪਹਿਲੀ ਵਾਰ ਡਿਗਰੀ ਕਰਤਾ ਅਤੇ ਹੁਣ ਇਸ ਤੋਂ ਨੈਕਸਟ ਸਟੈਪ ਕੀ ਆ ਉਦੋਂ ਬਾਅਦ ਮੈਡੀਕਲ ਹੈ ਜੀ ਬਸ ਤੁਹਾਨੂੰ ਦੱਸਣ ਲਈ ਕੋਈ ਡੇਟ ਵਗੈਰਾ ਜੀ ਨਾ ਜੀ ਅਜੇ ਤਾਂ ਮੈਡੀਕਲ ਦਾ ਦੋਸਤੋ ਫਿੱਟ ਆ ਕੋਈ ਐਡੀ ਪ੍ਰੋਬਲਮ ਨਹੀਂ ਹੈ ਠੀਕ ਹੈ ਅਤੇ ਸਭ ਕੁਝ ਓਕੇ ਆ ਬਿਲਕੁਲ ਫਿੱਟ ਆ ਬਸ ਹੁਣ ਦਾ ਜੁਆਇਨਿੰਗ ਦੀ ਵੇਟ ਆ ਅਤੇ ਕਾਫੀ ਟਾਈਮ ਪਹਿਲਾਂ ਹੋ ਜਾਣਾ ਸੀਗਾ ਟਰਾਇਲ ਬਟ ਤੁਹਾਨੂੰ ਪਤਾ ਹੀ ਆ ਪਹਿਲਾਂ ਕਰੋਨਾ ਚੱਲਦਾ ਉਸ ਤੋਂ ਬਾਅਦ ਫਿਰ ਆਪਣਾ ਹੋ ਕੀ ਕਹਿੰਦੇ ਨਹੀਂ ਨਹੀਂ ਚੋਣਾਂ ਨਹੀਂ ਹੈਗੀ ਚੋਣ ਜਾਪ ਤਾਂ ਲੱਗ ਗਿਆ ਸੀਗਾ ਅਤੇ ਹੁਣ ਜਸਟ ਹੁਣੇ ਆਇਆ ਸੀਗਾ ਟਰਾਇਲ 'ਤੇ ਜਸਟ ਸਾਨੂੰ ਵੀ 2 ਦਿਨ ਪਹਿਲਾਂ ਹੀ ਪਤਾ ਲੱਗਿਆ ਸੀਗਾ ਅਤੇ ਅਸੀਂ ਵਧੀਆ ਤਿਆਰੀ ਕੀਤੀ ਮੁੰਡੇ ਨੇ ਬਹੁਤ ਵਧੀਆ ਮਿਹਨਤ ਕੀਤੀ ਅਤੇ ਪਹਿਲੀ ਵਾਰ ਦੇ ਵਿੱਚ ਜਿਹੜਾ ਆਪਣਾ ਸਾਰਾ ਕੁਝ ਕਲੀਅਰ ਕਰਕੇ ਆ ਗਿਆ ਮੈਨੂੰ ਬਹੁਤ ਪ੍ਰਾਊਡ ਫੀਲ ਹੋ ਰਿਹਾ ਇਸ 'ਤੇ ਅਤੇ ਦੱਸੋ ਤੁਹਾਨੂੰ ਦੋਸਤੋ ਇਹ ਕੁਝ ਬੱਚੇ ਨੇ ਜਿਹੜੇ ਨਾਲ ਪ੍ਰੈਕਟਿਸ ਕਰਦੇ ਸੀਗੇ ਅਤੇ ਉਹ ਦੱਸਣਗੇ ਕਿਵੇਂ ਦਾ ਸੀ ਬੱਚਾ ਇਹ ਪਹਿਲਾਂ ਜਦੋਂ ਮੇਰੇ ਕੋਲ ਆਇਆ ਸੀਗਾ ਅਤੇ ਹੁਣ ਇਹਦੇ ਵਿੱਚ ਕੀ ਪ੍ਰੋਗਰੈਸ ਹੈ ਉਸ ਚੀਜ਼ ਬਾਰੇ ਹਾਂ ਹਾਂਜੀ ਇਹ ਸਭ ਤੋਂ ਪਹਿਲਾਂ ਜਰ ਆਇਆ ਸੀਗਾ ਜੀ ਇਹ ਜਾਂ ਥੋੜ੍ਹਾ ਜਿਹਾ ਵੇਟ ਹੈ ਜੀ ਸੀਗਾ ਅੱਛਾ ਅਤੇ ਹੁਣ ਇਹ ਫਿਟਨੈਸ ਆ ਗਿਆ ਜੀ ਹੁਣ ਤੈਨੂੰ ਲੱਗਦਾ ਪ੍ਰੋਪਰ ਫਿੱਟ ਹੈ ਹਾਂਜੀ ਹੁਣ ਤਾਂ ਰੇਸ ਕੱਢਿਆ ਆ ਹਾਂਜੀ ਇਹ ਬੱਚਾ ਇਹਦੇ ਫਿੱਟ ਲਾਈ ਕੀ ਜੀ ਲੱਗੇ ਬੱਚੇ ਕਿਵੇਂ ਦਾ ਵਿਊ ਇਹਦੇ ਬਾਰੇ ਹੁਣ ਹੈ ਥੋੜ੍ਹਾ ਡਿਸਿਪਲਿਨ 'ਚ ਹੈ ਕਿ ਨਹੀਂ ਹੈ ਜੀ ਬਹੁਤ ਮਿਹਨਤ ਕਰੀ ਸੀ ਇਹਨੇ ਮੁੰਡੇ ਨੇ ਇੱਥੇ ਤੱਕ ਪਹੁੰਚਣ ਦੀ ਪਰ ਅੱਜ ਕਰ ਗਿਆ ਆਪਣੇ ਟਾਰਗੇਟ 'ਤੇ ਹੁਣ ਤਾਂ ਬੋਲਿਆ ਕਿਉਂਕਿ ਮੋਸਟਲੀ ਕੀ ਆ ਆਉਂਦਾ ਨਹੀਂ ਸੀਗਾ ਸਵੇਰੇ ਉੱਠ ਕੇ ਸਾਧਰੇ ਇਹਨੂੰ ਪਤਾ ਹੀ ਆ ਹੈ ਨਾ ਹੁਣ ਥੋੜ੍ਹਾ ਸੀਰੀਅਸ ਹੋ ਗਿਆ ਸੀਗਾ ਇਹ ਅਤੇ ਹੁਣ ਸਾਧਰੇ ਉੱਠ ਕੇ ਆਉਣ ਲੱਗ ਗਈ ਆ ਹੁਣ ਇਹਨੂੰ ਪੁਲਿਸ ਹੀ ਆਪਣੀ 4 ਮਹੀਨੇ ਦੇ ਵਿੱਚ ਇਹਨੇ ਆਪਣਾ ਜਿਹੜਾ ਗੋਲ ਆ ਅਚੀਵ ਕਰ ਲਿਆ ਜੇ ਤੁਸੀਂ ਵੀ ਤੁਹਾਡਾ ਕੋਈ ਵੀ ਗੋਲ ਹੈ ਪੰਜਾਬ ਪੁਲਿਸ ਦਾ ਚਾਹੇ ਉਹ ਇੰਡੀਅਨ ਆਰਮੀ ਦਾ ਹੈ ਚਾਹੇ ਕੋਈ ਵੀ ਹੋਰ ਫੋਰਸ ਦੇ ਵਿੱਚ ਆ ਜਾਂ ਤੁਸੀਂ ਤਿਆਰੀ ਕਰਨਾ ਚਾਹੁੰਦੇ ਹੋ ਫਿਜ਼ੀਕਲ ਦੀ ਤਾਂ ਤੁਸੀਂ ਜੁਆਇਨ ਕਰੋ ਪ੍ਰੀਤਮ ਫਿੱਟ ਆਰਮੀ ਅਤੇ 100% ਰਿਜ਼ਲਟ ਆ ਆਪਣੇ ਠੀਕ ਹੈ ਅਤੇ ਬਹੁਤ ਹੀ ਜ਼ਿਆਦਾ ਸਿਲੈਕਸ਼ਨਸ ਹੁੰਦੇ ਨੇ ਪਿਛਲੀ ਵਾਰ ਜਦੋਂ ਪੰਜਾਬ ਪੁਲਿਸ ਦਾ ਟਰਾਇਲ ਹੋਇਆ ਉਸ ਦੇ ਵਿੱਚ ਬਹੁਤ ਜ਼ਿਆਦਾ ਜਿਹੜੇ ਸਿਲੈਕਸ਼ਨ ਨੇ ਪ੍ਰੀਤਮ ਫਿੱਟ ਆਰਮੀ ਵੱਲੋਂ ਦਿੱਤੇ ਗਏ ਨੇ ਅਤੇ ਬਹੁਤ ਜ਼ਿਆਦਾ ਹੈਲਪ ਕੀਤੀ ਗਈ ਹੈ ਤੁਹਾਨੂੰ ਪਤਾ ਸੋਸ਼ਲ ਮੀਡੀਆ ਪਲੇਟਫਾਰਮ ਦੇ ਉੱਤੇ ਹਰ ਇੱਕ ਪੁਆਇੰਟ ਦੇ ਉੱਤੇ ਤੁਹਾਨੂੰ ਸਮਝਾਇਆ ਗਿਆ ਬਰੀਕੀ ਦੇ ਨਾਲ ਹਰ ਇੱਕ ਚੀਜ਼ ਨੂੰ ਲੈ ਕੇ ਕੇ ਅਕੈਡਮੀ ਦੇ ਵਿੱਚ ਕਿਵੇਂ ਲੱਗਿਆ ਇਹਨੂੰ ਟ੍ਰੇਨਿੰਗ ਕਰਕੇ ਮੈਨੂੰ ਬਹੁਤ ਵਧੀਆ ਲੱਗਿਆ ਜੀ ਤੁਹਾਡੇ ਕੋਲ ਟ੍ਰੇਨਿੰਗ ਕਰਕੇ ਅਤੇ ਮੈਂ ਸਾਰਾ ਕੁਝ ਸਿੱਖਿਆ ਜਿਵੇਂ ਹਾਈ ਜੰਪ ਰੇਸ ਰੂਸ ਅਤੇ ਲੌਂਗ ਜੰਪ ਮੈਂ ਪ੍ਰੈਕਟਿਸ ਕਰ ਤੁਹਾਡੇ ਕੋਲ ਕੀਤੀ ਮੈਨੂੰ ਬਹੁਤ ਵਧੀਆ ਲੱਗਿਆ ਜੀ ਵੱਡੇ ਵਰਗੇ ਸਾਨੂੰ ਕੋਚ ਨਹੀਂ ਮਿਲਦਾ ਜੀ ਅਤੇ ਓਏ ਬੰਦ ਕਰ ਵੀਡੀਓ ਯਾਰ ਭਾਜੀ ਬਦੂ ਜੀ ਮੈਨੂੰ ਬਹੁਤ ਵਧੀਆ ਲੱਗਿਆ ਜੀ ਤੁਹਾਡੇ ਕੋਲ ਟ੍ਰੇਨਿੰਗ ਕਰਕੇ ਅਤੇ ਮੈਂ ਸਾਰੀ ਪ੍ਰੈਕਟਿਸ ਕੀਤੀ ਆ ਰੇਸ ਰੂਸ ਦੀ ਵੀ ਅਤੇ ਲੌਂਗ ਜੰਪ ਦੀ ਹਾਈ ਜੰਪ ਦੀ ਵੀ ਅਤੇ ਤੁਸੀਂ ਕਰਾਈ ਸਾਨੂੰ ਪ੍ਰੈਕਟਿਸ ਵਧੀਆ ਲੱਗਿਆ ਜੀ ਤੁਹਾਡੇ ਨਾਲ ਉਸ ਤੋਂ ਮੈਂ ਦੱਸ ਦੇਣਾ ਚਾਹੁੰਦਾ ਇੱਥੇ ਕਿ ਇਹਨੂੰ ਲੋਕਡਾਊਨ ਦੇ ਵਿੱਚ ਵੀ ਇਹਨੂੰ ਕਾਲ ਕਰਕੇ ਜੋ ਵੀ ਆ ਸਭ ਕੁਝ ਦੱਸ ਦੇਣਾ ਕਿਉਂਕਿ ਗਰਾਊਂਡ ਵਗੈਰਾ ਕਾਫੀ ਬੰਦ ਸੀਗੇ ਤਾਂ ਉਸ ਟਾਈਮ 'ਤੇ ਵੀ ਕਾਫੀ ਮਤਲਬ ਇਹਨੂੰ ਇੱਕ ਡਿਸਿਪਲਿਨ 'ਚ ਰੱਖਿਆ ਤਾਂ ਕਿ ਕਿਉਂਕਿ ਮੈਨੂੰ ਪਤਾ ਸੀ ਸਭ ਤੋਂ ਪਹਿਲਾਂ ਇਹਦੀ ਹੀ ਭਰਤੀ ਨਿਕਲੇਗੀ ਹੈ ਨਾ ਜੋ ਬਾਕੀ ਬੱਚੇ ਆ ਉਹ ਤਾਂ ਚਲੋ ਬਾਕੀ ਭਰਤੀਆਂ ਡਿਪੈਂਡ ਨੇ ਇਹਦਾ ਕੀ ਸੀਗਾ ਕਿ ਇਹਦੀ ਭਰਤੀ ਜਲਦੀ ਤੋਂ ਜਲਦੀ ਨਿਕਲਣੀ ਸੀਗੀ ਇਸ ਕਰਕੇ ਇਹਨੂੰ ਰੈਡੀ ਰੱਖਣਾ ਜ਼ਰੂਰੀ ਸੀਗਾ ਹਾਂਜੀ ਲੱਗਦਾ ਕਿ ਹਾਂ ਇੱਕ ਕੋਚ ਕੋਲ ਪ੍ਰੈਕਟਿਸ ਕਰਨਾ ਠੀਕ ਹੈ ਜਾਂ ਜੇ ਤੁਸੀਂ ਇਕੱਲੇ ਕਰਦੇ ਤਾਂ ਨਹੀਂ ਕੋਚ ਕੋਲ ਠੀਕ ਹੈ ਜੀ ਬਹੁਤ ਕੁਝ ਸਿੱਖਣ ਨੂੰ ਮਿਲਦਾ ਇਹਨਾਂ ਤੋਂ ਵੀ ਜੇ ਆਪਾਂ ਇਕੱਲੇ ਕਰਦਾ ਫਿਰ ਕੀ ਹੈ ਜੇ ਕੋਚ ਕੋਲ ਕਰਦਾ ਇਕੱਲੇ ਵੀ ਨਹੀਂ ਮੈਂ ਬਥੇਰੀਆਂ ਭਰਤੀ ਦੇਖੀਆਂ ਨੇ ਪਹਿਲਾਂ ਫੌਜ ਫੌਜ ਦੀ ਅਤੇ ਉਹ 'ਚ ਹੋਇਆ ਨਹੀਂ ਸੀਗਾ ਇਕੱਲੇ ਜਦੋਂ ਮਤਲਬ ਜਦੋਂ ਤੁਹਾਡੇ ਪਾਪਾ ਜਿੰਦਾ ਸੀਗਾ ਹਾਂ ਜੀ ਪਿੰਡ ਪੁੰਡ ਕਰਦੇ ਰਹੇ ਹਾਂ ਇੰਨਾ ਕੁ ਮਿਲਿਆ ਨਹੀਂ ਸੀਗਾ ਜੀ ਹੁਣ ਜ਼ਰਾ ਤੁਹਾਡੇ ਕੋਲ ਆਇਆ ਵਧੀਆ ਗਾਈਡੈਂਸ ਮਿਲੀ ਹੈ ਜੀ ਭਰਤੀ ਹੋਈ ਵਧੀਆ ਕਿਉਂਕਿ ਦੋਸਤੋ ਇਹ ਹੁੰਦਾ ਕੋਚ ਕੋਲ ਜੋ ਵੀ ਐਕਸਪੀਰੀਅੰਸ ਹੁੰਦਾ ਤੁਹਾਡਾ ਹੁਣ ਜਿਵੇਂ ਲਾ ਲਓ ਕੋਚ ਨੇ ਉਹ ਸਾਰਾ ਕੁਝ ਪਹਿਲਾਂ ਹੀ ਕੀਤਾ ਹੁੰਦਾ ਉਸ ਰਸਤੇ 'ਤੇ ਪਹਿਲਾਂ ਹੀ ਚੱਲਿਆ ਹੁੰਦਾ ਹੈ ਜਿਸ ਰਸਤੇ 'ਤੇ ਤੁਹਾਨੂੰ ਉਹ ਪਹਿਲਾਂ ਹੀ ਜੇ ਕੋਈ ਔਂਕੜ ਆਉਂਦੀਆਂ ਨੇ ਕੋਈ ਵੀ ਮੁਸ਼ਕਿਲ ਆਉਂਦੀ ਪਰੇਸ਼ਾਨੀ ਆਉਂਦੀ ਆ ਤੁਹਾਨੂੰ ਫਿਜ਼ੀਕਲ ਨੂੰ ਲੈ ਕੇ ਥੋੜ੍ਹੀ ਡਾਇਟ ਨੂੰ ਲੈ ਕੇ ਕਿਸੇ ਵੀ ਚੀਜ਼ ਨੂੰ ਲੈ ਕੇ ਉਹਨੂੰ ਸਾਰਾ ਪਤਾ ਹੁੰਦਾ ਕਿ ਹਾਂ ਇਸ ਬੱਚੇ ਨੂੰ ਇਸ ਟਾਈਮ 'ਤੇ ਇਹ ਪ੍ਰੋਬਲਮ ਆਈ ਆ ਅਤੇ ਮੈਂ ਇਸ ਤੋਂ ਕਿਵੇਂ ਨਿਕਲਿਆ ਸੀ ਇਹ ਕਿਸ ਤੋਂ ਕਿਵੇਂ ਨਿਕਲੇ ਉਹ ਪਹਿਲਾਂ ਹੀ ਗਾਈਡ ਕਰ ਦਿੰਦਾ ਹੈ ਠੀਕ ਹੈ ਅਤੇ ਉਹੀ ਤੁਹਾਡਾ ਟਾਈਮ ਪੀਰੀਅਡ ਉੱਥੇ ਬਚ ਜਾਂਦਾ ਹੈ ਜੇ ਤੁਸੀਂ ਉੱਥੇ ਸਾਲ ਦੇ ਵਿੱਚ ਤਿਆਰ ਹੋਣਾ ਤਾਂ ਉਹੀ ਤੁਹਾਨੂੰ 5-4 ਮਹੀਨੇ ਦੇ ਤਿਆਰ ਕਰਦੇ ਆ ਜੇ 5-4 ਮਹੀਨੇ ਤਿਆਰ ਹੋਣਾ ਉਹੀ ਤੁਹਾਨੂੰ 2-3 ਮਹੀਨੇ ਦੇ ਤਿਆਰ ਕਰ ਦੇਗਾ ਠੀਕ ਹੈ
दोस्तों आह वीडियो बनाने बहुत मेहनत लगी है ठीक है क्योंकि बच्चा जो शाही हों बहुत ज़्यादा शाही है हाँ ठीक है तो मैं ही कहना चाहूँगा जो तुम भी जो थोड़ा गोल है इंडियन आर्मी लेके पंजाब पुलिस लेके ट्रेनिंग करना चाहते हो बेस्ट ट्रेनिंग करना चाहते हो तो मेरी अकैडमी ज्वाइन करो प्रीतम फिट आर्मी नंबर नीचे मैंशन आउट हो रहा तुम उन्ना ही दूर हो अपनी भर्ती तो अपने गोल तो जिन्ना ज्यादा तक कॉल नहीं करते ठीक है दोस्तों मिलता है नैक्सट वीडियो नैक्सट जानकारी ना तक जय हिंद।